हेलो फ्रेंड्स, वेलकम बैक टू माई चैनल। सो अज की इस वीडियो मैं तुहानूं लैके जा रहा है कार वॉश से दसांगा तुहानूं कि कैनेडा के कार वॉश कित्थां हुंदी है। तो कार वॉश तुहानूं इत्थे हर एक कन्वीनियंस स्टोर से तुहानूं मिल जाएगी। मतलब जिन्ने भी इत्थे कन्वीनियंस स्टोर है हर एक ने कार वॉश रखी हुंदी है। तो चलो मिलते हैं तुहानूं, फिर दसदा किस तरह आप कार वॉश करते हैं। मिलते हैं जी कार वॉश स्टेशन। कार देखो जी पूरी तरह गंदी हुई हुई है। अज इनू आप वॉश करवाना तो तुहानूं दसांगा मैं किस तरह वॉश होंदी है। सो कार वॉश कराने के लिए तुहाडे कोल दो ऑप्शनस होंदियां। पहली ऑप्शन है तुसीं किसी भी स्टोर ते जाके टिकट परचेज कर सकते हो वन टाइम। अदरवाइज तुहानूं एक इदां दा कार्ड दे देंगे वॉश एंड गो। सो ਇਹਦੇ 'ਚ ਤੁਹਾਨੂੰ ਕੋਈ ਲਾਈਨ 'ਚ ਲੱਗਣ ਦੀ ਜ਼ਰੂਰਤ ਨਹੀਂ ਹੈ, ਸਿਰਫ ਇਹਨੂੰ ਟੈਪ ਕਰੋ ਤੇ ਤੁਸੀਂ ਆਪਣੀ ਕਾਰ ਵਾਸ਼ ਕਰਵਾ ਸਕਦੇ ਹੋ। ਸੋ ਇਸ ਕਾਰਡ ਦੇ ਵਿੱਚ ਤੁਹਾਨੂੰ 7 ਜਾਂ 8 ਵਾਸ਼ਿਸ ਪਲੱਸ ਵੈਕਿਊਮ ਮਿਲ ਜਾਂਦੇ ਆ। ਬਟ ਦੂਸਰੀ ਆਪਸ਼ਨ ਜਿਹੜੀ ਹੈ ਟਿਕਟ ਵਾਲੀ, ਉਹਦੇ 'ਚ ਤੁਹਾਨੂੰ ਕੁਛ ਇੱਦਾਂ ਦੀ ਨਹੀਂ ਹੈ। ਤੁਹਾਨੂੰ ਪਹਿਲੇ ਲਾਈਨ 'ਚ ਲੱਗਣਾ ਪਏਗਾ, ਟਿਕਟ ਪਰਚੇਜ਼ ਕਰਨੀ ਪਏਗੀ, ਫਿਰ ਉਸ ਤੋਂ ਬਾਅਦ ਟਿਕਟ ਦੇ ਥਰੂ ਤੁਸੀਂ ਐਂਟਰ ਕਰ ਸਕਦੇ ਹੋ। ਬਟ ਇਹਦੇ 'ਚ ਕੀ ਹੈ, ਤੁਸੀਂ ਸਿੱਧਾ ਆਏ ਲਾਈਨ 'ਚ ਆਪਣੀ ਡਰਾਈਵ ਥਰੂ ਗਏ, ਵਾਸ਼ ਕੀਤੀ ਤੇ ਬਸ ਦੈਟਸ ਇਟ। ਚਲੋ ਜੀ ਹੁਣ ਦੱਸਦਾ ਤੁਹਾਨੂੰ ਉਹਨੂੰ ਟੈਪ ਕਿਸ ਤਰ੍ਹਾਂ ਕਰਨਾ। ਕਾਰ ਵਾਸ਼ ਤੇ ਥੋੜਾ ਜਿਹਾ ਰਸ਼ ਲਾਈਨ ਅਪ ਹੈ। ਸੋ ਫਿਰ ਸੋਚਿਆ ਕਿ ਇਸ ਤੋਂ ਪਹਿਲਾਂ ਥੋੜਾ ਜਿਹਾ ਪੇਟ ਪੂਜਾ ਕੀਤੀ ਜਾਵੇ ਕਿ ਆਪਾਂ ANW ਤੋਂ ਰੂਟ ਬੀਅਰ ਪੀ ਕੀਤੀ ਤੇ ਨਾਲ ਹੈ ਜੀ ਬਿਯੋਂਡ ਮੀਟ 버ਗਰ। ਬਿਯੋਂਡ ਮੀਟ 버ਗਰ ਦੇ ਬਾਰੇ ਮੈਂ ਤੁਹਾਨੂੰ ਨੈਕਸਟ ਵੀਡੀਓ 'ਚ ਦੱਸਾਂਗਾ। ਇਹ ਜੀ ਸਾਹਮਣੇ ਕਾਰ ਵਾਸ਼, ਉਹਦੀ ਐਂਟਰੀ ਇਸ ਸਾਈਡ ਤੋਂ ਹੋਏਗੀ। स्कैन करांगे, टैप करांगे ਆਪਾਂ। ਮੇਕ ਸ਼ੋਰ ਕਰਨਾ ਤੁਸੀਂ ਕਿ ਤੁਹਾਡੀ ਗੱਡੀ ਜਿਹੜੀ ਹੈ ਬਿਲਕੁਲ ਅਲਾਈਨਮੈਂਟ ਰਹੇ ਗੱਡੀ ਦੀ। ਅਦਰਵਾਈਜ਼ ਫਿਰ ਉਹ ਚੰਗੀ ਤਰ੍ਹਾਂ ਕਲੀਨ ਨਹੀਂ ਹੋਏਗੀ। ਬੈਕ ਕਰਕੇ ਸਾਰੀ ਇੰਸਟਰਕਸ਼ਨਸ ਹਮ ਲੋग स्क्रीन पे देख
सक्सेसफुल